हेलो प्यारे बच्चों, आज दे इस वीडियो दे विच मैं 6.2 दे दूजे नंबर वाले जिहड़े सवाल आ वो लेके आया हाँ। पाइथागोरियन ट्रिपलेट, पाइथागोरियन त्रिगुट। तो ट्रिपलेट या त्रिगुट का मतलब थानू पता ही होगा भी तीन चीज़ों का जिहड़ा समूह हुंदा उहनू आपां ट्रिपलेट या त्रिगुट कहिंदे। तो जिवें कि दो चीज़ों का जिहड़ा समूह होवे तां उस नूं जोड़ा कहिंदे या पेयर कह देंदे। तो तिना वाले समूह में जोड़ा असं त्रिगुट कहें या ट्रिपलेट कहें। तो पाइथागोरियन पाइथागोरस तो बनया है, पाइथागोरस का नाम तुम सुनया है कि तिकोण समकोणी तिकोण दी तीन भुजावां जिहड़ियां आपस दे विच पाइथागोरस रूल के नाल जुड़िया हुई होंदियां हन। तो वह थानू पता है पाइथागोरस जिहड़ा पहला नियम है उहदी आपां गल करदे हां क्योंकि उहदे नाल ही संबंधित है। पाइथागोरस नियम वो क्या होंदा वी जे कोई तिकोण लंब कोणी तिकोण होवे उहदे विच करण दा वर्ग जिहड़ी सब तो लंबी भुजा है करण दा वर्ग जिहड़ा होंदा वह बाकी दो भुजावां दे वर्गां दे जोड़ दे बराबर होंदा। यानी कि करण जिहड़ा आ करण हुण हो गया ते इहनूं जे आपां लंब कहता ते इहनूं आधार कह दिता तां जिहड़ा करण दा वर्ग हुंदा उह लंब दा वर्ग प्लस आधार दा वर्ग। ठीक। तो जे आप कोई नंबर इन्हों ले लीए भी आ मान लो हैगा ए है तो ए का स्केयर इज इक्वल टू बी मान लीए बी स्केयर प्लस सी स्केयर ए स्केयर इज इक्वल टू बी स्केयर प्लस सी स्केयर। तो आ जिहड़े तीन नंबर होंगे ए बी सी अपने जिहड़े है एक दूजे नाल किसे एक खास संबंध के जुड़े होंगे। इन्हों का एक कोई रूल है कोई पैटर्न है स्पैशल वो तिने जड़े है जुड़े हुए होंगे। तो आप जोड़े है तीन जोड़े नंबर आ गए ए बी सी इन्हों कहते पाइथागोरियन ट्रिपलेट। पाइथागोरियन ट्रिपलेट जे ए बी सी आप लिख दिता ए बी सी तो यह जोड़ा है एक पाइथागोरियन ट्रिपलेट होना जे ये भुजावं हो तीन चार ते पांच जड़े है वह संख्यावां इस रूल के नाल आपस विच जुड़िया होंदिया हुई हैं। तो हुण आपां इधर लैंदे हां कि पाइथागोरियन ट्रिपलेट किहड़ा हुंदा है। तो पाइथागोरियन ट्रिपलेट मतलब वह तीन संख्यावां हुंदियां हन जिहड़ियां इस रूल के नाल आपस दे विच जुड़िया हुंदियां हन। यानी कि उहनां विचों जे कोई दो संख्यावां दा वर्ग छोटियां संख्यावां दा वर्ग कर लीए तो उन्होंने जोड़ दीए तो वह तीजी संख्या का जोड़ा है वह वर्ग हों। दो छोटिया संख्यावान जो वर्गों जोड़ लीए तो वह जोड़ा है तीजी संख्या द वर्ग का जोड़ा है वह बराबर हों। तीन जी चीज़ है दोनों वो बराबर होंगे। यानी कि छोटिया दो संख्यावान वर्गों का जोड़ भी उन्ना ही होंगे है तो जी वी भुजा होंगी वह वर्ग भी उन्ना ही होंगे है। तो ਇਹ ਤਾਂ ਹੋ ਗਈ ਉਹਨਾਂ ਦੀ ਸੰਖਿਆਵਾਂ ਜਿਹੜੀਆਂ ਕਿਹੜੀਆਂ ਹੁੰਦੀਆਂ ਹਨ। ਤੇ ਹੁਣ ਆਪਾਂ ਦੇਖਦੇ ਹਾਂ ਵੀ ਉਹਨਾਂ ਦੇ ਵਿੱਚ ਸੰਬੰਧ ਕਿਹੜਾ ਹੁੰਦਾ ਹੈ। ਉਹਨਾਂ ਦੇ ਵਿੱਚ ਜਿਹੜਾ ਸੰਬੰਧ ਹੈ ਇਹ ਤੁਹਾਨੂੰ ਯਾਦ ਰੱਖਣਾ ਪੈਣਾ। ਉਹਨਾਂ ਦੇ ਵਿੱਚ ਜਿਹੜਾ ਸੰਬੰਧ ਹੁੰਦਾ ਉਹ ਜੇ ਉਹਨਾਂ ਵਿੱਚੋਂ ਇੱਕ ਸੰਖਿਆ ਕੋਈ 2n ਹੈ ਤਾਂ ਇੱਕ ਹੋਵੇਗੀ n ਸਕੁਅਰ ਮਾਈਨਸ 1 ਤੇ ਇੱਕ ਹੋਵੇਗੀ n ਸਕੁਅਰ ਪਲੱਸ 1। ਆਹ ਜਿਹੜਾ ਸੰਬੰਧ ਹੈ ਇਹਨੂੰ ਤੁਸੀਂ ਬਿਲਕੁਲ ਚੰਗੀ ਤਰ੍ਹਾਂ ਯਾਦ ਰੱਖਣਾ। 2n n स्केयर माइनस 1 ते n स्केयर प्लस 1 आ उन्हां तिन्नां दे विच संबंध हुंदा है ते इस संबंध दे नाल उह जुड़ियां होईयां हुंदियां। ते हुण आपां देखदे हां कि कोई पाइथागोरियन ट्रिपलेट असीं लभणा है उहदा एक मैंबर 6 है, उहदा एक मैंबर किन्ना 6 है ते बाकी दे दो मैंबर असीं उह लभणे हन फाइंड करने हन। तो उहदा तरीका देख लो इस चीज़ नूं तुसीं याद रखना मेन आ जिहड़ी 2n n स्केयर माइनस 1 n स्केयर प्लस 1। ठीक है। हुण आपां आ 2n नूं पहले नूं इहदे इक्वल कर लैंदे इहदे विचों n दी वैल्यू लभदे। मान लो 2n जिहड़ा है उह बराबर है 6 दे है पहले मैंबर जिहड़ा सानूं दित्ता उह तों असीं मान लिया वी 2n है उह तो फिर ये तो एन कि हो जाएगा एन एन जे फाइन करना हो एन की मल्टीप्लाई होंगी दो असं दूजे पास ले जाना दो जो दूजे पास ले जाना होन कला रह जाऊंगा
ਤੇ ਇੱਧਰ ਇਹਦੀ ਮਲਟੀਪਲ ਆਉਂਦੀ ਤਾਂ ਦੂਜੇ ਪਾਸੇ ਜਾ ਕੇ ਕਿਆ ਹੋਊਗੀ ਭਾਗ ਹੋਊਗੀ ਦੋ ਏਕਮ ਦੋ ਤੇ ਤਿੰਨ ਦੁਣੀ ਛੇ ਤੇ ਐਨ ਜਿਹੜਾ ਬਣ ਗਿਆ ਐਨ ਬਰਾਬਰ ਹੈ ਕਿੰਨਾ ਬਣ ਗਿਆ ਤਿੰਨ ਇਹ ਤਾਂ ਸਾਡੇ ਕੋਲ ਐਨ ਆਇਆ ਪਰ ਪਹਿਲਾ ਮੈਂਬਰ ਹੈਗਾ ਕਿੰਨਾ ਛੇ ਹੈ ਤੇ ਫਿਰ ਦੂਜਾ ਮੈਂਬਰ ਇਸ ਲਈ ਦੂਜਾ ਮੈਂਬਰ ਸੈਕਿੰਡ ਮੈਂਬਰ ਜਿਹੜਾ ਹੈ ਉਹ ਇਸ ਟ੍ਰਿਪਲੈਟ ਦਾ ਜਿਹੜਾ ਕਿੰਨਾ ਹੋਊਗਾ ਬਰਾਬਰ ਹੈ ਐਨ ਸਕੇਅਰ ਮਾਈਨਸ ਵਨ ਐਨ ਸਾਡੇ ਕੋਲ ਆ ਗਿਆ ਐਨ ਸਕੇਅਰ ਮਾਈਨਸ ਵਨ ਯਾਨੀ ਕਿ ਐਨ ਸਾਡੇ ਕੋਲ ਆ ਗਿਆ ਕਿੰਨਾ ਤਿੰਨ ਤਿੰਨ ਸਕੇਅਰ ਮਾਈਨਸ ਵਨ ਤਿੰਨ ਦਾ ਸਕੇਅਰ ਕਿੰਨਾ ਹੁੰਦਾ ਹੈ ਨੌ ਨੌ ਦੇ ਵਿੱਚ ਇੱਕ ਕਢਾ ਦਿੱਤਾ ਅੱਠ ਯਾਨੀ ਕਿ ਦੂਜਾ ਮੈਂਬਰ ਕਿੰਨਾ ਆ ਗਿਆ ਅੱਠ ਤੇ ਤੀਜਾ ਮੈਂਬਰ ਕਿੰਨਾ ਆਊਗਾ ਐਨ ਸਕੇਅਰ ਪਲੱਸ ਵਨ ਤੀਜਾ ਮੈਂਬਰ ਜਿਹੜਾ ਹੋਊਗਾ ਉਹ ਕਿਆ ਆਊਗਾ ਐਨ ਸਕੇਅਰ ਪਲੱਸ ਵਨ ਐਨ ਸਕੇਅਰ ਪਲੱਸ ਵਨ ਐਨ ਕਿੰਨਾ ਸਾਡੇ ਕੋਲ ਤਿੰਨ ਤਿੰਨ ਸਕੇਅਰ ਪਲੱਸ ਵਨ ਤਿੰਨ ਦਾ ਸਕੇਅਰ ਕਿੰਨਾ ਹੁੰਦਾ ਨੌ ਪਲੱਸ ਵਨ ਇੱਕ ਪਲੱਸ ਕਰ ਦਿੱਤਾ ਨੌ ਪਲੱਸ ਇੱਕ ਕਿੰਨਾ ਬਣ ਗਿਆ ਤੇ ਇਹ ਬਣ ਗਿਆ ਹੈਗਾ ਦਸ ਠੀਕ ਹੈ ਇਸ ਲਈ ਟ੍ਰਿਪਲੈਟ ਜਿਹੜਾ ਬਣ ਗਿਆ ਤ੍ਰੀਗੁੱਟ ਬਣ ਗਿਆ ਪਾਇਥਾਗੋਰੀਅਨ ਤ੍ਰੀਗੁੱਟ ਬਣ ਗਿਆ ਤ੍ਰੀਗੁੱਟ ਮਤਲਬ ਤਿੰਨ ਸੰਖਿਆਵਾਂ ਕਿਹੜੀਆਂ ਕਿਹੜੀਆਂ ਬਣ ਗਈਆਂ ਪਹਿਲੀ ਸੰਖਿਆ ਸਾਨੂੰ ਦਿੱਤੀ ਹੋਈ ਸੀ ਛੇ ਐਨ ਨਹੀਂ ਰੱਖਣੀ ਇਹ ਇਹ ਖਿਆਲ ਰੱਖਣਾ ਐਨ ਜਿਹੜੀ ਹੈ ਤ੍ਰੀਗੁੱਟ ਦਾ ਮੈਂਬਰ ਨਹੀਂ ਹੈ ਮੈਂਬਰ ਜਿਹੜਾ ਹੈ ਛੇ ਹੈ ਇਸ ਦੇ ਵਿੱਚ ਬੱਚੇ ਜਿਹੜੇ ਬਹੁਤ ਗਲਤੀ ਕਰਦੇ ਹਨ ਤੇ ਪਹਿਲੀ ਸੰਖਿਆ ਹੋ ਗਈ ਛੇ ਤੇ ਦੂਜੀ ਹੋ ਗਈ ਅੱਠ ਤੇ ਤੀਜੀ ਹੋ ਗਈ ਦਸ ਤੇ ਆਹ ਜਿਹੜਾ ਸਾਡਾ ਪਾਇਥਾਗੋਰੀਅਨ ਤ੍ਰੀਗੁੱਟ ਜਿਹੜਾ ਹੈ ਉਹ ਬਣ ਗਿਆ ਹੈ ਤੇ ਹੁਣ ਆਪਾਂ ਜਿਹੜਾ ਹੈ ਦੂਜਾ ਸਮ ਜਿਹੜਾ ਉਹ ਕਰਦੇ ਹਾਂ ਕਿ ਪਾਇਥਾਗੋਰੀਅਨ ਟ੍ਰਿਪਲੈਟ ਜਿਹੜਾ ਫਾਈਂਡ ਕਰਨਾ ਜਿਹਦਾ ਇੱਕ ਮੈਂਬਰ ਜਿਹੜਾ ਹੈ ਅਠਾਰਾਂ ਹੋਵੇ ਤੇ ਸਾਨੂੰ ਪਤਾ ਹੈ ਕਿ ਪਾਇਥਾਗੋਰੀਅਨ ਟ੍ਰਿਪਲੈਟ ਦੇ ਜਿਹੜੇ ਸਾਰੇ ਮੈਂਬਰ ਹੁੰਦੇ ਉਹਨਾਂ ਦੇ ਵਿੱਚ ਇੱਕ ਸੰਬੰਧ ਹੁੰਦਾ ਹੈ ਤੇ ਉਹ ਸੰਬੰਧ ਕਿਹੜਾ ਹੁੰਦਾ ਹੈ ਕਿ ਉਹਨਾਂ ਵਿੱਚ ਇੱਕ ਮੈਂਬਰ ਜਿਹੜਾ ਦੋ ਐਨ ਹੁੰਦਾ ਹੈ ਤੇ ਦੂਜਾ ਮੈਂਬਰ ਐਨ ਸਕੇਅਰ ਮਾਈਨਸ ਵਨ ਹੁੰਦਾ ਹੈ ਤੇ ਇੱਕ ਮੈਂਬਰ ਐਨ ਸਕੇਅਰ ਪਲੱਸ ਵਨ ਹੁੰਦਾ ਹੈ ਤੇ ਇਹ ਜ਼ਰੂਰੀ ਨਹੀਂ ਵੀ ਆਹ ਦੂਆ ਹੋਊਗਾ ਤੇ ਆਹ ਤੀਜਾ ਹੋਊਗਾ ਆਹ ਪਹਿਲਾਂ ਵੀ ਹੋ ਸਕਦਾ ਆਹ ਦੂਆ ਵੀ ਹੋ ਸਕਦਾ ਹੈ ਕਿ ਕੋਈ ਵੀ ਹੋ ਸਕਦਾ ਹੈ ਇਹਨਾਂ ਦਾ ਇਹ ਨਹੀਂ ਹੈ ਜ਼ਰੂਰੀ ਆ ਪਹਿਲਾ ਦੂਜਾ ਤੀਜਾ ਇਸੇ ਔਰਡਰ ਦੇ ਵਿੱਚ ਹੋਊਗੇ ਤੇ ਹੁਣ ਆਪਾਂ ਨੂੰ ਇੱਕ ਮੈਂਬਰ ਉਹਨਾਂ ਵਿੱਚੋਂ ਦਿੱਤਾ ਹੈ ਅਠਾਰਾਂ ਮੰਨ ਲਓ ਇਹ ਪਹਿਲਾ ਮੈਂਬਰ ਹੈ ਮੰਨ ਲਓ ਪਹਿਲਾ ਮੈਂਬਰ ਜਿਹੜਾ ਹੈ ਉਹਨਾਂ ਵਿੱਚੋਂ ਉਹ ਹੈਗਾ ਅਠਾਰਾਂ ਤੇ ਇਹਨੂੰ ਆਪਾਂ ਇਹਦੇ ਇਕੁਅਲ ਮੰਨਦੇ ਹਾਂ ਮੰਨ ਲਓ ਜਿਹੜਾ ਹੈ ਪਹਿਲਾ ਮੈਂਬਰ ਅਠਾਰਾਂ ਜਿਹੜਾ ਹੈ ਉਹ ਹੈਗਾ ਦੋ ਐਨ ਦੇ ਇਕੁਅਲ ਇਹ ਦੋ ਐਨ ਇਜ ਇਕੁਅਲ ਟੂ ਮੰਨ ਲਓ ਜਿਹੜਾ ਹੈ ਸਪੋਜ਼ ਦੋ ਐਨ ਇਕੁਅਲ ਟੂ ਹੈਗਾ 18 ਪਹਿਲਾ ਮੈਂਬਰ ਜਿਹੜਾ ਹੈ ਇੰਨਾ ਹੈ ਤੇ ਇਹਦੇ ਤੋਂ ਆਪਾਂ ਐਨ ਫਾਈਂਡ ਕਰ ਲੈਣਾ ਇਹਦਾ ਮਤਲਬ ਐਨ ਕਿੰਨਾ ਆਊਗਾ ਦੋ ਨਾਲ ਐਨ ਦੀ ਹੁੰਦੀ ਮਲਟੀਪਲਾਈ ਅਠਾਰਾਂ ਦੇ ਨਾਲ ਜੇ ਦੋ ਨੂੰ ਦੂਜੀ ਸਾਈਡ ਲੈ ਗਈ ਉੱਧਰ ਹੋ ਜਾਊਗਾ ਡਿਵਾਈਡ ਤੇ ਨੌ ਦੂਣੀ ਅਠਾਰਾਂ ਤੇ ਐਨ ਜਿਹੜਾ ਬਣ ਗਿਆ ਸਾਡੇ ਕੋਲ ਕਿੰਨਾ ਬਣ ਗਿਆ ਨੌ ਤੇ ਇਹ ਖਿਆਲ ਰੱਖਣਾ ਕਿ ਇਹ ਐਨ ਬਣਿਆ ਨੌ ਨਾ ਕਿ ਮੈਂਬਰ ਹੈ ਮੈਂਬਰ ਸਾਡੇ ਕੋਲ ਅਠਾਰਾਂ ਹੈ ਤੇ ਦੂਜਾ ਮੈਂਬਰ ਕਿੰਨਾ ਆਊਗਾ ਐਨ ਸਕੇਅਰ ਮਾਈਨਸ ਵਨ ਇਸ ਲਈ ਆਪਾਂ ਲਿਖਾਂਗੇ ਦੂਜਾ ਜਿਹੜਾ ਮੈਂਬਰ ਹੈ ਉਹ ਕਿੰਨਾ ਆਊਗਾ ਐਨ ਸਕੇਅਰ ਮਾਈਨਸ ਵਨ ਹੋਊਗਾ ਐਨ ਸਕੇਅਰ ਮਾਈਨਸ ਵਨ ਐਨ ਸਾਡੇ ਕੋਲ ਕਿੰਨਾ ਹੈ ਨੌ ਨੌ ਸਕੇਅਰ ਮਾਈਨਸ ਵਨ ਨੌ ਦਾ ਸਕੇਅਰ ਕਹੀਏ ਨੌ ਆਇਆ ਇਕਿਆਸੀ ਮਾਈਨਸ ਵਨ ਇਜ ਇਕੁਅਲ ਟੂ ਅੱਸੀ ਏਟੀ ਯਾਨੀ ਕਿ ਦੂਜਾ ਮੈਂਬਰ ਸਾਡੇ ਕੋਲ ਕਿੰਨਾ ਆ ਗਿਆ ਏਟੀ ਇਸ ਲਈ ਤੀਜਾ ਮੈਂਬਰ ਥਰਡ ਮੈਂਬਰ ਜਿਹੜਾ ਹੈ ਉਹ ਇਹਦਾ ਜਿਹੜਾ ਕਿਹੜਾ ਹੁੰਦਾ ਉਹ ਥਰਡ ਮੈਂਬਰ ਉਹ ਹੁੰਦਾ ਐਨ ਸਕੇਅਰ ਪਲੱਸ ਵਨ ਐਨ ਸਕੇਅਰ ਪਲੱਸ ਵਨ ਹੁੰਦਾ ਹੈ ਤੇ ਐਨ ਸਾਡੇ ਕੋਲ ਕਿੰਨਾ ਹੈ ਨੌ ਨੌ ਸਕੇਅਰ ਪਲੱਸ ਵਨ ਨੌ ਸਕੇਅਰ ਕਿੰਨਾ ਹੁੰਦਾ ਏਟੀ ਵਨ ਨੌ ਇਹਨਾਂ ਇਕਿਆਸੀ ਪਲੱਸ ਇੱਕ ਯਾਨੀ ਕਿ ਇਹ ਕਿੰਨਾ ਬਣ ਗਿਆ ਬਿਆਸੀ ਤੇ ਤੀਜਾ ਮੈਂਬਰ ਆ ਗਿਆ ਸਾਡੇ ਕੋਲ ਬਿਆਸੀ ਇਸ ਲਈ ਜਿਹੜਾ ਤ੍ਰੀਗੁੱਟ ਬਣਿਆ ਸਾਡਾ ਟ੍ਰਿਪਲੈਟ ਬਣ ਗਿਆ ਯਾਨੀ ਕਿ ਤਿੰਨਾਂ ਵਾਲਾ ਬਣ ਗਿਆ ਉਹ ਆਪਾਂ ਤਿੰਨਾਂ ਨੂੰ ਲਿਖ ਦੇਣਾ ਪਹਿਲਾਂ ਉਹਨਾਂ ਵਿੱਚ ਮੈਂਬਰ ਹੈ ਇਹ ਹੁਣ ਫਿਰ ਖਿਆਲ ਰੱਖਣਾ ਕਿ ਨੌ ਨਹੀਂ ਹੈ ਐਨ ਹੈ ਨੌ ਪਹਿਲਾ ਮੈਂਬਰ ਕਿੰਨਾ ਅਠਾਰਾਂ ਅਠਾਰਾਂ ਪਹਿਲਾ ਮੈਂਬਰ ਤੇ ਦੂਜਾ ਮੈਂਬਰ ਕਿੰਨਾ ਹੈ ਅੱਸੀ ਤੇ ਤੀਜਾ ਮੈਂਬਰ ਕਿੰਨਾ ਹੈ ਬਿਆਸੀ ਆਹ ਜਿਹੜਾ ਇਹਦਾ ਆਂਸਰ ਆ ਗਿਆ ਹੈ ਤੇ ਇੱਥੇ ਇੱਕ ਗੱਲ ਹੋਰ ਮੈਂ ਕਲੀਅਰ ਕਰ ਦਵਾਂ ਤੁਹਾਨੂੰ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਕਿ ਪਾਇਥਾਗੋਰੀਅਨ ਟ੍ਰਿਪਲੈਟ ਜਿਹੜਾ ਪਾਇਥਾਗੋਰਸ ਰੂਲ ਵਾਲੇ ਦੇ ਨਾਲ ਜੁੜਿਆ ਹੁੰਦਾ ਪਰ ਇਹਦਾ ਇਹ ਜ਼ਰੂਰੀ ਨਹੀਂ ਹੈ ਵੀ ਇਹ ਟ੍ਰਾਈਐਂਗਲ ਵੀ ਇਹਨਾਂ ਦੀ ਬਣਦੀ ਹੋਊਗੀ ਬਣਦੀ ਹੋ ਵੀ ਸਕਦੀ ਅਤੇ ਨਹੀਂ ਵੀ ਹੋ ਸਕਦੀ ਉਹ ਸਿਰਫ ਭੁਜਾਵਾਂ ਉਸ ਰੂਲ ਦੇ ਨਾਲ ਜਿਹੜੀਆਂ ਜੁੜੀਆਂ ਹੁੰਦੀਆਂ ਹਨ
मतलब कि इन्हां विचों जे दो संख्यावां दा वर्ग करिए छोटियां दा तां वड्डी संख्या दे वर्ग दे बराबर होऊंगा, पर इह जरूरी है वी इहदी जिहड़ी है त्रिकोण भी बणदी होऊंगी, इहदा ख्याल रखणा। ते आस है कि वीडियो तुहाडे लई जिहड़ा लाहेवंद होवेगा, ते चैनल नूं सबसक्राइब जरूर करिओ, इहदे नाल जिहड़ी है सानूं कम करन दी जिहड़ी है हौसला मिलदा है, मोटिवेशन मिलदी है। ते होर बच्चां नूं जरूर जिहड़ा है वीडियो शेयर करिआ करो, तां कि किसे होर नूं वी जिहड़ा इहनां दा बेनीफिट मिल सके। थैंक यू वेरी मच।